ਗੱਲ ਜਦੋਂ ਵੀ ਆਪਾਂ ਪੰਜਾਬੀਆਂ ਦੀ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੰਜਾਬ ਤੋਂ ਉੱਠ ਕੇ ਦੁਨੀਆ ਦੇ ਹਰ ਮੁਲਕ ਦੇ ਵਿੱਚ ਜਾ ਕੇ ਇੰਨੀ ਸਖਤ ਮਿਹਨਤ ਕੀਤੀ, ਕਾਮਯਾਬੀ ਦੇ ਝੰਡੇ ਗੱਡੇ ਅਤੇ ਕਈਆਂ ਨੇ ਤਾਂ ਦਿਨ ਰਾਤ ਇੱਕ ਕਰ ਦਿੱਤਾ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਚੱਲਿਆ ਕਿ ਜਵਾਨੀ ਕਦੋਂ ਚਲ ਗਈ ਅਤੇ ਬੁਢਾਪਾ ਕਦੋਂ ਆ ਗਿਆ, ਰਸਤੇ ਦੇ ਵਿੱਚ ਕੀ ਕੁਝ ਹੋਇਆ, ਉਹ ਸੁਪਨੇ ਦੀ ਤਰ੍ਹਾਂ ਹੀ ਹੈ। ਪਰ ਕਈਆਂ ਨੇ ਆਪਣੀ ਜ਼ਿੰਦਗੀ ਨੂੰ ਬਹੁਤ ਸੁਖਾਵੀਂ ਰੱਖਿਆ ਹੋਇਆ ਹੈ, ਬੈਲੈਂਸਡ ਰੱਖਿਆ ਹੋਇਆ ਹੈ, ਆਪਣੇ ਆਪ ਨੂੰ ਵੀ ਟਾਈਮ ਦਿੰਦੇ ਹਨ, ਬੱਚਿਆਂ ਨੂੰ ਵੀ ਟਾਈਮ ਦਿੰਦੇ ਹਨ, ਪਰਿਵਾਰ ਨੂੰ ਟਾਈਮ ਦਿੰਦੇ ਹਨ ਅਤੇ ਆਪਣੇ ਬਜ਼ੁਰਗਾਂ ਦਾ ਵੀ ਸਤਿਕਾਰ ਘਰ ਦੇ ਵਿੱਚ ਬਣਾਈ ਰੱਖਦੇ ਹਨ। ਅਤੇ ਕਈਆਂ ਦੀ ਜ਼ਿੰਦਗੀ ਇੰਨੀ ਮਸ਼ੀਨੀ ਹੋ ਗਈ ਕਿ ਬੱਚਿਆਂ ਨੂੰ ਟਾਈਮ ਵੀ ਨਹੀਂ ਦਿੱਤਾ, ਘਰਦਿਆਂ ਨੂੰ ਟਾਈਮ ਵੀ ਨਹੀਂ ਦਿੱਤਾ ਅਤੇ ਰਿਸ਼ਤੇ ਜਿਹੜੇ ਸਨ ਉਹ ਟੁੱਟ ਗਏ। ਅਤੇ ਬਜ਼ੁਰਗਾਂ ਦਾ ਦੇਖ ਲਓ, ਕਈ ਬਜ਼ੁਰਗ ਇੰਡੀਆ ਤੋਂ ਆਏ ਅਤੇ ਉਹਨਾਂ ਨੂੰ ਵੀ ਬੱਚੇ ਸਾਂਭਣ 'ਤੇ ਰੱਖ ਦਿੱਤਾ ਜਾਂ ਫਿਰ ਫਾਰਮਾਂ ਨੂੰ ਬੁਢੇਪੇ ਦੇ ਵਿੱਚ ਤੋੜ ਦਿੱਤਾ ਅਤੇ ਉਹਨਾਂ ਦੀਆਂ ਚਿਖਾਂ 'ਤੇ ਹੀ ਅੱਖ ਰੱਖੀ। ਐਸੇ ਬਜ਼ੁਰਗ ਜਿਹੜੇ ਪਾਰਕਾਂ ਦੇ ਵਿੱਚ ਜਾ ਕੇ ਜਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਆਪਣਾ ਦੁੱਖ ਸੁੱਖ ਫੋਲਦੇ ਹਨ, ਉਹਨਾਂ ਦੀ ਕਹਾਣੀ ਨੂੰ ਕਵਿਸ਼ਰੀ ਦੇ ਰੂਪ ਦੇ ਵਿੱਚ ਪੇਸ਼ ਕਰ ਰਹੇ ਹਨ ਕੈਲਗਰੀ ਨਿਵਾਸੀ ਬਚਿੱਤਰ ਸਿੰਘ ਗਿੱਲ। ਇਹ ਕਵਿਸ਼ਰੀ ਦਾ ਛੰਦ ਸਰਦਾਰ ਸੁਰਜੀਤ ਸਿੰਘ ਹੇਅਰ, ਜਿਨ੍ਹਾਂ ਦਾ ਪਿਛਲਾ ਪਿੰਡ ਕੌਂਕੇ ਹੈ ਅਤੇ ਹੁਣ ਕੈਲਗਰੀ ਰਹਿੰਦੇ ਹੈ, ਉਹਨਾਂ ਨੇ ਸਪੈਸ਼ਲ ਮੇਰੇ ਗਾਉਣ ਵਾਸਤੇ ਲਿਖਿਆ, ਜਿਸ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਉਹਨਾਂ ਨੇ ਇਹ ਛੰਦ ਜਾਂ ਇਹ ਰਚਨਾ ਬਾਬਿਆਂ ਦੀਆਂ ਵੱਖ ਵੱਖ ਮਹਿਫਲਾਂ ਵਿੱਚ ਵੱਖ ਵੱਖ ਸਮਿਆਂ 'ਤੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਲਿਖਿਆ ਹੈ ਇਹ ਛੰਦ। ਦਿਨ ਖੁਸ਼ੀਆਂ ਭਰਿਆ ਸੀ ਜਿਸ ਦਿਨ ਪੈਰ ਕਨੇਡਾ ਪਾਇਆ, ਦਿਨ ਭਾਗਾਂ ਭਰਿਆ ਸੀ ਜਿਸ ਦਿਨ ਪੈਰ ਕਨੇਡਾ ਪਾਇਆ, ਹਫ਼ਤੇ ਵਿੱਚ ਨੂੰ ਪੁੱਤ ਨੇ ਰਿਸ਼ਤੇਦਾਰਾਂ ਨਾਲ ਮਿਲਾਇਆ, ਬਾਪੂ ਦੇ ਬੇਬੇ ਦੀ ਹੋਈ ਰਜਮੀ ਖਾਤਰਦਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਅੱਠਵੇਂ ਦਿਨ ਪੁੱਤ ਕਹਿੰਦਾ ਥੋੜੀ ਨੂੰ ਨੂੰ ਕੰਮ 'ਤੇ ਲਾਉਣਾ, ਬੇਬੇ ਘਰ ਵਿਹਲੀ ਹੈ ਇਸ ਨੂੰ ਡਾਇਪਰ ਲਾਉਣ ਸਿਖਾਉਣਾ, ਹੁਣ ਦਾਦੀ ਪੋਤਿਆਂ ਨੂੰ ਸਾਂਭੂ ਘਰੇ ਦਿਹਾੜੀ ਸਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਮੂੰਹ ਨੇਰੇ ਤੁਰ ਜਾਂਦੇ ਰੱਖ ਕੇ ਡਾਇਪਰ ਬੈਗ ਸਰਾਣੇ, ਰੋਟੀ ਟੁੱਕ ਕਰ ਬਚਨੋ ਨਾਲੇ ਦਿਨ ਭਰ ਸਾਂਭ ਨਿਆਣੇ, ਆਉਂਦਿਆਂ ਨੂੰ ਚਾਹ ਪਾਣੀ ਤੱਤੀ ਕਰ ਰੋਟੀ ਤਰਕਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਅੱਠਵੇਂ ਦਿਨ ਪੁੱਤ ਕਹਿੰਦਾ ਬਾਪੂ ਥੋਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ ਇੱਥੇ ਕੰਮ ਬਿਨਾ ਨਹੀਂ ਸਰਦਾ, ਇੱਕ ਕਿਸ਼ਤਾਂ ਘਰਾਂ ਦੀਆਂ ਦੂਜੇ ਬਿੱਲ ਬੱਤੀਆਂ ਮਤ ਮਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਸੀ 15 ਵਰਿਆਂ ਤੋਂ ਮੇਰੀ ਹਲਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ ਜਾ ਡਾਊਨ ਟਾਊਨ ਦੀ ਗੱਡੀ, ਹੈ ਝਾੜੂ ਫੇਰ ਰਹੀ ਅੱਧੀ ਰਾਤੀ ਧੌਲੀ ਦਾੜੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਜਦ ਨੂੰ ਨੇ ਭਰਾ ਆਪਣਾ ਪਿੰਡੋਂ ਪੜਨ ਲਈ ਮੰਗਵਾਇਆ, ਬੇਬੇ ਦੇ ਬਾਪੂ ਦਾ ਮੰਜਾ ਬੇਸਮੈਂਟ ਵਿੱਚ ਲਾਇਆ, ਹੁਣ ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜੀ ਹਮੇਸ਼ਾ ਠਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ, ਕਹੇ ਟੇਬਲ 'ਤੇ ਬਹਿ ਕੇ ਤੁਹਾਨੂੰ ਲੰਚ ਨਹੀਂ ਕਰਨਾ ਆਉਂਦਾ, ਡਰ ਡਰ ਕੇ ਦਿਨ ਕੱਟਣੇ ਦਾਤੇ ਖੇਡੀ ਖੇਡ ਨਿਆਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ, ਸੁਣੇ ਨੂੰ ਪੁੱਤ ਗੱਲ ਕਰਦੇ ਕਹਿੰਦੇ ਮਹਾਰਾਜ ਸੁੱਖ ਰੱਖੂ, ਸੁਣੇ ਨੂੰ ਪੁੱਤ ਗੱਲ ਕਰਦੇ ਕਹਿੰਦੇ ਮਹਾਰਾਜ ਸੁੱਖ ਰੱਖੂ, ਬੇਬੇ ਤੇ ਬਾਪੂ ਦੀ ਪੈਨਸ਼ਨ ਘਰ ਦਾ ਖਰਚਾ ਚੱਕੂ, ਚੱਕ ਆਪਣੀ ਦੋਹਾਂ ਦੀ ਸਿੱਧੀ ਜਾਊ ਬੈਂਕ ਨੂੰ ਸਾਰੀ, ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ।
सुरजीत हेयर दी मैं एक ना मन्नी हुण पछतावा, सुरजीत नमाणे दी एक ना मन्नी हुण पछतावा। इस कड़े कनेडा तू चंगे कौके ते जगरावा, खंभ होने साडे जे जाइए पिंड नूं मारे उडारी, जाइए पिंड नूं मारे उडारी। आ गए कनेडा नूं छड के पिंड विचली सरदारी। पर फिर किसे सियाने ने समझाया ते इउं किहा, बस जाल च फस गए हो हुण नहीं होनी मारे उडारी, बस जाल च फस गए हो हुण नहीं होनी मारे उडारी। सुख मंगो कनेडा दी भुल जो पिंड विचली सरदारी। आ गए कनेडा नूं छड के पिंड विचली सरदारी, बई सुख मंगो कनेडा दी भुल जो पिंड विचली सरदारी, भुल जो पिंड विचली सरदारी।